ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਡਾ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਗੁੜ ਤੇ ਬੇਸਨ ਦੇ ਲੱਡੂ ਦੀ ਰੈਸਪੀ ਲੈ ਕੇ ਆਏ ਹਾਂ। ਇਹ ਲੱਡੂ ਜਿਹੜੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੇ ਆ ਤੇ ਇਸ ਨੂੰ ਬਣਾਉਣਾ ਵੀ ਜ਼ਿਆਦਾ ਔਖਾ ਨਹੀਂ। ਤੁਸੀਂ ਇਸ ਨੂੰ ਆਸਾਨੀ ਨਾਲ ਘਰ ਵਿੱਚ ਤਿਆਰ ਕਰ ਸਕਦੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੂਗੀ ਤੇ ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗਦੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਆਓ ਹੁਣ ਆਪਾਂ ਗੁੜ ਤੇ ਬੇਸਨ ਦੇ ਲੱਡੂ ਬਣਾਉਣੇ ਸ਼ੁਰੂ ਕਰ ਲਿਆ ਤੇ ਇਹਨੂੰ ਅਸੀਂ ਕੜਾਈ ਦੇ ਵਿੱਚ ਪਾ ਲਿਆ ਤੇ ਹੁਣ ਅਸੀਂ ਇਹਨੂੰ ਹਲਕਾ ਜਿਹਾ ਪਹਿਲਾਂ ਰੋਸਟ ਕਰ ਲਾਂਗੇ। ਥੋੜਾ ਜਿਹਾ ਟਾਈਮ ਅਸੀਂ ਇਹਨੂੰ ਸੁੱਕਾ ਹੀ ਭੁੰਨਾਂਗੇ, ਫਿਰ ਅਸੀਂ ਇਹਦੇ ਵਿੱਚ ਘਿਓ ਐਡ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਘਿਓ ਐਡ ਕਰ ਦਿੱਤਾ। ਦੇਖੋ ਅਸੀਂ ਇੰਨਾ ਘਿਓ ਪਾ ਲਿਆ। ਪਹਿਲਾਂ ਆਪਾਂ ਬੇਸਨ ਨੂੰ ਮਿਕਸ ਕਰਕੇ ਦੇਖਾਂਗੇ ਘਿਓ ਦੇ ਵਿੱਚ। ਜਦੋਂ ਆਪਾਂ ਨੂੰ ਐ ਲੱਗੂਗਾ ਵੀ ਘਿਓ ਇਹਦੇ ਵਿੱਚ ਬਹੁਤ ਹੈ ਤਾਂ ਉਨਾ ਕੁ ਟਾਈਮ ਆਪਾਂ ਇਹਦੇ ਵਿੱਚ ਉਨਾ ਕੀ ਘਿਓ ਪਾਉਣਾਗਾ। ਦੇਖੋ ਅਸੀਂ ਪਹਿਲਾਂ ਥੋੜਾ ਜਿਹਾ ਘਿਓ ਪਾ ਲਿਆ ਤੇ ਇਹਨੂੰ ਇਹਦੇ ਵਿੱਚ ਗਰਮ ਹੋਣ ਦਿਆਂਗੇ ਤੇ ਬੇਸਨ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ। ਘਿਓ ਪਾਉਣ ਤੋਂ ਬਾਅਦ ਦੇਖੋ ਅਸੀਂ ਬੇਸਨ ਨੂੰ ਇਸ ਤਰ੍ਹਾਂ ਮਿਕਸ ਕਰ ਲਿਆ ਕਿ ਉਹਦੇ ਵਿੱਚ ਇਹ ਇਸ ਤਰ੍ਹਾਂ ਦਾ ਹੋ ਗਿਆ। ਹੁਣ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਕਰਕੇ ਇੰਨਾ ਕੁ ਟਾਈਮ ਭੁੰਨਣਾ ਹੈ ਵੀ ਜਦੋਂ ਆਪਾਂ ਨੂੰ ਪਤਾ ਲੱਗ ਜੂਗਾ ਇੱਕ ਤਾਂ ਇਹਦੇ ਵਿੱਚ ਖੁਸ਼ਬੂ ਆਉਣ ਲੱਗ ਜੂਗੀ ਤੇ ਦੂਸਰਾ ਬੇਸਨ ਹੈ ਜਿਹੜਾ ਉਹ ਥੋੜਾ ਜਿਹਾ ਲਿਕੁਇਡ ਫਾਰਮ ਦੇ ਵਿੱਚ ਆ ਜਾਊਗਾ। ਆਪਾਂ ਨੂੰ ਪਤਾ ਲੱਗ ਜੂਗਾ ਵੀ ਆਪਣਾ ਬੇਸਨ ਹੈ ਜਿਹੜਾ ਉਹ ਭੁੱਜ ਚੁੱਕਿਆ ਹੈਗਾ। ਤੇ ਇਹਨੂੰ ਬੇਸਨ ਨੂੰ ਜ਼ਿਆਦਾ ਹਾਈ ਫਲੇਮ ਤੇ ਕਰਕੇ ਨਹੀਂ ਭੁੰਨਣਾ, ਮੀਡੀਅਮ ਕਿ ਜੋ ਵਧੀਆ ਖੁਸ਼ਬੂ ਆਉਣ ਲੱਗੀ ਤੇ ਥੋੜਾ ਜਿਹਾ ਕਲਰ ਵੀ ਚੇਂਜ ਹੋ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਗੁੜ ਪਾਵਾਂਗੇ। ਗੁੜ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਹੀ ਪਾ ਦੇਣਾਗਾ, ਇਹਦੀ ਕੋਈ ਚਾਸ਼ਨੀ ਨਹੀਂ ਬਣਾਉਣੀ ਹੈਗੀ। ਤੇ ਗੁੜ ਪਾਉਣ ਵੇਲੇ ਅਸੀਂ ਗੁੜ ਪਾ ਕੇ ਇਹਨੂੰ ਮਿਕਸ ਕਰਨਾ, ਜਦੋਂ ਗੈਸ ਨੂੰ ਬੰਦ ਕਰ ਲੈਣਾਗਾ। ਕਿਉਂਕਿ ਇਹਦੇ ਨਾਲ ਕੀ ਹੁੰਦਾ, ਕਈ ਵਾਰ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਨਹੀਂ ਪਾਉਂਦੇ ਹੈਗੇ ਤਾਂ ਫਿਰ ਆਪਣਾ ਬੇਸਨ ਹੈ ਜਿਹੜਾ ਉਹ ਨੀਚੇ ਲੱਗਣ ਲੱਗ ਜਾਂਦਾ ਤੇ ਆਪਣੇ ਤੋਂ ਚੰਗੀ ਤਰ੍ਹਾਂ ਸੰਭਲਦਾ ਨਹੀਂ ਹੈਗਾ। ਇਸ ਲਈ ਇੱਕ ਵਾਰ ਤੁਸੀਂ ਗੈਸ ਨੂੰ ਬੰਦ ਕਰ ਲਓ ਤੇ ਗੁੜ ਨੂੰ ਇਹਦੇ ਵਿੱਚ ਮਿਕਸ ਕਰ ਦਿਓ, ਫਿਰ ਆਪਾਂ ਦੁਬਾਰਾ ਤੋਂ ਗੈਸ ਨੂੰ ਔਨ ਕਰ ਲਾਂਗੇ। ਹਾਂਜੀ, ਆਪਣਾ ਗੁੜ ਦੇਖੋ ਇਹ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਤੇ ਕੜਾਈ ਇੰਨੀ ਗਰਮ ਸੀਗੀ ਤੇ ਆਪਣਾ ਗੁੜ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਹੋ ਕੇ ਮਿਕਸ ਹੋ ਗਿਆ। ਮਿਕਸ ਨਹੀਂ ਹੋ ਰਿਹਾ, ਵਿੱਚ ਡਲੀਆਂ ਰਹਿ ਜਾਂਦੀਆਂ ਨੇ ਤਾਂ ਤੁਸੀਂ ਦੁਬਾਰਾ ਗੈਸ ਚਲਾ ਕੇ ਵੀ ਇਹਨੂੰ ਮਿਕਸ ਕਰ ਸਕਦੇ ਹੋ। ਪਰ ਬੇਸਨ ਆਪਣਾ ਇੰਨਾ ਗਰਮ ਹੁੰਦਾ ਹੈਗਾ ਕਿ ਉਹਦੇ ਵਿੱਚ ਗੁੜ ਪਾਉਣ ਸਾਰੀ ਮਿਕਸ ਹੋ ਜਾਂਦਾ ਚੰਗੀ ਤਰ੍ਹਾਂ, ਉਹਦੇ ਵਿੱਚ ਡਲੀਆਂ ਨਹੀਂ ਰਹਿੰਦੀਆਂ। ਦੇਖੋ ਆਪਣਾ ਮਿਕਸਚਰ ਹੈ ਜਿਹੜਾ ਉਹ ਇਸ ਤਰ੍ਹਾਂ ਪਲੇਟ ਦੇ ਵਿੱਚ ਅਲੱਗ ਕੱਢ ਲਿਆ ਤੇ ਸਾਡਾ ਮਟੀਰੀਅਲ ਥੋੜਾ ਜਿਹਾ ਠੰਡਾ ਹੋ ਗਿਆ ਤੇ ਹੁਣ ਅਸੀਂ ਇਹਨੂੰ ਸ਼ੇਪ ਦੇਵਾਂਗੇ। ਇਹਦੇ ਲਈ ਅਸੀਂ ਇਹਨੂੰ ਲੱਡੂ ਦੀ ਸ਼ੇਪ ਦੇਵਾਂਗੇ। ਤੁਸੀਂ ਚਾਹੋ ਤਾਂ ਬਰਫੀ ਵੀ ਜਵਾ ਸਕਦੇ ਹੋ। ਅਸੀਂ ਥੋੜਾ ਜਿਹਾ ਮਟੀਰੀਅਲ ਇਸ ਤਰ੍ਹਾਂ ਚੱਕਾਂਗੇ ਤੇ ਇਹਨੂੰ ਹੱਥ ਉੱਪਰ ਇਸ ਤਰ੍ਹਾਂ ਲੱਡੂ ਵਾਂਗੂ ਵੱਟ ਲਾਂਗੇ। ਦੇਖੋ ਅਸੀਂ ਇਸ ਤਰ੍ਹਾਂ ਦਾ ਲੱਡੂ ਵੱਟ ਕੇ ਤਿਆਰ ਕਰ ਲਿਆ। ਇਸ ਤਰ੍ਹਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ ਨੇ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਬੇਸਨ ਤੇ ਗੁੜ ਦੇ ਬਹੁਤ ਹੀ ਸਵਾਦਿਸ਼ਟ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋਗੇ। ਇਹ ਲੱਡੂ ਹੈ ਜਿਹੜੇ ਉਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇਗੇ। ਤੁਸੀਂ ਇਸ ਨੂੰ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗਦੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰੋ।